अस्सलाम वालेकुम नाज़रीन, मैं सजाद जानी ते मेरे नाल अज जनाब जी सोनी मुतसर ते मिठापुरिया ते अपना उधर की ना दा अब्बास ते आ गोगा ते अपना फरीद। अज दा नाज़रीन जिहड़ा है असीं इकट्ठ कीता है, ये नाज़रीन असीं कीता है क्योंकि साढ़े यूट्यूब दे माशाल्लाह तीन चैनल ने। एक चैनल ते जिथे तुसीं सानूं इस टाइम वेख रहे जे सजाद जानी ऑफिशियल, ते इह जिहड़ा चैनल है क्योंकि इहदे ते सारा कंटेंट जिहड़ा शुगल मेला जुगतबाजी हुंदी इहदा, अज नाज़रीन तुहाडियां दुआवां नाल, तुहाडी मुहब्बत नाल, तुहाडी कोशिश नाल, तुहाडा साढ़े नाल रहिण दी वजह तों साडा चैनल जिहड़ा नाज़रीन ओह 1 लाख सबसक्राइब 100,000 जिहड़ा इहने सबसक्राइब पूरा कीता, वह साढ़ा 5, 6, 7, 8 बंद की वजह तो नहीं पूरा होया, वो तो सारे मिल के पूरा होया क्योंकि तुम वह ट्यून करते जे तो फिर ही वो 1 लाख तक पहुँचे। अल्लाह करे होर मुहब्बत सू मिलती रहन। और दूसरी नाज़रीन गल है कि नाल असी कुछ ऐसा गल् जड़िया काफ़ी दिनों तो मैं सोच रहा कि बहुत सारे कमेंट्स आते हैं बहुत एक अच्छा एक मैं तुम्हें सारे गल दस तो अक्सर मेरे दोस्त यार मैं काम किया थले कमेंट्स इस तरह आ गए, मैं मेरे कमेंट्स नहीं ठीक आए, फरीद कहता मेरे कमेंट्स नहीं ठीक आए। मैं देखा कि मैं जो कमेंट सारे पढ़ता ना हर बंदे नैगेटिव पॉजिटिव दोनों कमेंट होंगे ने, मतलब ये तुम भी मैं गल सारे कह रहा इस तो कि यह टेंशन नहीं लैनी, ये हर बंदे की अपनी पसंद होंगी, उन्हें अपना हूँ जिस तरह माशाल्लाह ये अपनी पसंद आ, लोग इनू अपने पसंद करते हैं, व्यूअरशिप यदि अपनी व्यूअरशिप बाकी सारे की अपनी व्यूअरशिप। अच्छा जी, तो 1 लाख सबसक्राइब हो गया, बहुत सारिया नाज़रीन वीडियोज़ ऐसा होंगे ने, मैं एक्सपैरीमेंट करता रहना क्योंकि मैं बीमारी है कि मैं एक जगह रुकता नहीं, मैं अगे तो अगे कुछ ना कुछ चेंजिंग करनी होंगी है, तो मैं एक मेरी खसलत आ कि मैं जनाब मतलब वो करते रहना कुछ ना कुछ, वो फिर एक होंगे कि अच्छी हो बुरी हो मैं अपलोड कर दिना तुम्हें, तो नाल मैं लिख देना एक्सपैरीमेंट आ या जो भी ऐसे तजर्बा या दसो, वो जरूरी नहीं होंगे कि तुहाडे को जिहड़ी वीडियो आई है फाइनली वीडियो आई है वो एडिटिंग भी बड़े मसायल हो सकते हैं, गल भी पिछे जे एक प्रोग्राम मेरे को एक गल बड़ी गलत हो गई थी कि गुजर तक एक गल हुई थी, तो मैं एक बड़ी मतलब उस टाइम सारे ही असी है तो सारे ही मुसलमान हाँ, लेकिन तुम हिसाब लाओ कि उस टाइम गल हुई तो किसी के भी जेन च नहीं आया क्योंकि इन्नी फ्लो चो गल हुई तो मैंने भी नहीं पता लगा, साढ़े एडिटर साहब जोड़े ने उन्होंने भी नहीं माशाल्लाह पता, उन्होंने कहा पता नहीं मतलब फ्लो च को गल आ, लेकिन वो वाकई सानू मैंने बड़े दोस्तों ने गिला किया शिकवा किया और मैं उन्होंने शुक्रिया अदा करता कि उन्होंने मैंने गिला शिकवा करके मैंने कहा कि यार है गल जी ना नैक्सट, और मैं वो बहुत बहुत माजरत चाहना और इंशाल्लाह नैक्सट कभी भी नहीं होगी क्योंकि एक बीमारी है गल चो गल कटन की तो किस टाइम नहीं पता लगता, लेकिन वो वाकई गलत गल से वो मैं तय दिनों को माफ़ी मांगता और नैक्सट मैं इंशाल्लाह पूरी कोशिश करा, और अगर मेरे को गलती कोई हो भी जिस तो अलावा भी कि हो जाए तो तुम इस तरह ही मुहब्बत करनी है, मैंने दसी जाना कि यार ए नहीं ठीक है, गल नहीं ठीक है, गल नहीं ठीक है, गल नहीं ठीक। मेरे चैनल से बड़े ऐसे लोग ने जेडे मतलब 10-15 साल तो पहले जो मैं बट तपट्टी बनाई या जो मैं चाचा बूटा करता सी उदों दे भी मेरे फैनस ने, विच बहुत सारे इंडियनज भी ने, खास तौर पर जिहड़े इंडियनज ने जिहड़े मेरे सिख भरा या जिहड़े इंडियन पंजाब दे उन्हां नूं बहुत मैनूं सानूं सारिआं नूं बड़ा प्यार मिलदा और बहुत प्यार मिलता और बड़ा बड़ी मिठास वाला प्यार सानूं उन्हां नूं मिलता, उन्हां दा भी असीं स्पैशल थैंक्स जिहड़ा ना मैं असीं साडे सारिआं नूं असीं उन्हां नूं शुक्रिया अदा करना चाहुंदे क्योंकि साडे पंजाबी भरा ने पंजाबी बोली च वैसे ही खिच हुंदी है इक, ठीक है ना। अच्छा सर हुण अपना तुसी सब तो पहले सोनी साहब मैं ये कहना चाहवांगा कि तुसी लोगों नूं सवाल जवाब पुछदे आ, असीं तुहाडा भी कुछ क्वेश्चन कर लईए, पुछो कि जिस तरह सुनना चाहुंदा कि हर इंसान जिहड़ा कामयाब इंसान उहदे मगर किसे दा हत्थ है, तुहाडे ही कामयाबी दे मगर किहदा हत्थ है? ओह वेरी गुड, ओह सोडी बहुत अच्छा यार माशाल्लाह, सवाल जी समझदार आ भाई, सुन मैं मेरे जम्मण तो बल्कि पता नहीं किन्ने हजार साल पुराना सवाल आ, मरे तू सवाल ही बदल लेंदा। जनाब ये मेरे पिछे कई जने दे हाथ ने, हर बंदे नू जिथे देखो एक बंदा जो एक सफर तय करता ना उन्हूं रस्ते च कितना कितों गाइडलाइन मिलती रहिंदी है, ये अल्लाह पाक अच्छा तुहाडी गल है कि अल्लाह पाक जदों इज्जत दिंदे ने ना यार, मैं तो देखिया तुसीं हर चीज़ की कॉपी कर सकते हो, तुसीं उह इज्जत जिहड़ी तुहानूं मिली ना उह तुसीं कॉपी पेस्ट नहीं कर सकते, क्या बात, उह इज्जत ते उह ज़िल्लत, मतलब अगर अल्लाह पाक वल्लों तुहाडी स्ट्रगल लिखी है ना तो तुसीं उहनूं अपना अपना सारा कुछ दे के सकून च नहीं लिया सकते, उहनूं पी कटनी कटनी है, तो अगर उहनूं अल्लाह ने इज्जत देती है ना तो सारी दुनिया मिल के ना तो उहदे खिलाफ़ प्लैनिंगां कर लवे जो मर्जी कर लवे,
ਤੁਸੀਂ ਉਹਦੇ ਕੋਲੋਂ ਖੋ ਨਹੀਂ ਸਕਦੇ। ਔਰ ਮੈਂ ਯਕੀਨ ਕਰੋ ਕਿ ਨਾਜ਼ਰੀਨ ਮੈਂ ਇਹ ਮਹਿਸੂਸ ਕੀਤਾ, ਮੈਂ ਦੇਖਿਆ ਕਿ ਜਿੰਨੇ ਲੋਕ ਇਰਦ ਗਿਰਦ ਵਾਲੇ ਤੁਹਾਡੇ ਜੈਲਸ ਹੋਣ ਵਾਲੇ ਹੋਣਗੇ ਨਾ, ਗੱਲਾਂ ਕਰਨ ਵਾਲੇ ਹੋਣਗੇ ਇੱਦਾਂ ਦੀਆਂ, ਤੁਹਾਨੂੰ ਅੱਲਾਹ ਪਾਕ ਉਨਾ ਹੀ ਜ਼ਿਆਦਾ ਦੇਈ ਜਾਂਦਾ, ਤੁਹਾਨੂੰ ਕੁਛ ਨਹੀਂ ਕਰਨਾ ਪੈਂਦਾ। ਮੈਂ ਕੱਖ ਨਹੀਂ ਕਰਦਾ, ਯਕੀਨ ਕਰੋ ਤੁਸੀਂ ਕਿ ਨਾ ਕੋਈ ਜੁਗਤ ਐਸੀ, ਨਾ ਕੋਈ ਗੱਲ, ਨਾ ਬਾਤ। ਲੇਕਿਨ ਅਗਰ ਅੱਲਾਹ ਪਾਕ ਇੱਜ਼ਤ ਦੇਈ ਜਾ ਰਿਹਾ ਤਾਂ ਅਗਰ ਨਹੀਂ, ਕਈਆਂ ਨੂੰ ਨਹੀਂ ਵੀ ਹਜ਼ਮ ਹੁੰਦੀ, ਹਰ ਬੰਦੇ ਜਿਹਨੂੰ ਇੱਜ਼ਤ ਦਿੰਦਾ ਉਹਦੇ ਨਾਲ ਉਹਦੇ ਨਾਲ ਉਹਦੇ ਅਗੇਂਸਟ ਚੱਲਣ ਵਾਲੇ ਵੀ ਲੋਕ ਹਮੇਸ਼ਾ ਹੁੰਦੇ ਨੇ, ਕਈ ਉਹਦੇ ਆਪਣੇ ਹੀ ਹੁੰਦੇ ਨੇ। ਅਤੇ ਲਿਆਦਾ ਪਾਇਣ ਮੇਰੇ ਪਿੱਛੇ ਬੜਿਆ ਜਣਾ ਰਾਥਾ, ਮੈਂ ਜਿਹਦੇ ਨਾਲ ਕੋਈ 6 ਮਹੀਨੇ ਸਾਲ ਵੀ ਕੰਮ ਕੀਤਾ ਨਾ, ਭਾਵੇਂ ਡੱਬਿੰਗ ਹੀ ਨਹੀਂ ਕੀਤੀ, ਭਾਵੇਂ ਮਤਲਬ ਵੱਟ ਭੱਟੀ ਫਿਲਮ ਵੀ ਨਹੀਂ ਕੀਤੀ, ਮੈਂ ਰੋਡ ਸ਼ੋਅ ਨਾ ਭਾਵੇਂ ਉਹਦਾ ਕੋਈ ਤਲਕ ਨਹੀਂ, ਮੈਂ ਹੋਰ ਕਿਸੇ ਟੋਪਿਕ 'ਤੇ ਵੀ ਉਹਦੇ ਨਾਲ ਸਾਲ ਡੇਢ ਸਾਲ ਕੰਮ ਕੀਤਾ ਨਾ, ਤੂੰ ਵੀ ਲੋਕਾਂ ਨੂੰ ਕਹਿ ਰਿਹਾ ਕਿ ਸਾਡਾ ਹੱਥ ਆ ਪਿੱਛੇ, ਇਹ ਦੇਖਿਆ ਅਸੀਂ ਅੱਜ ਕੀਤਾ ਤੇ ਕਿੱਥੇ ਚਲਾ ਗਿਆ, ਕਿੱਥੇ ਚਲਾ ਗਿਆ ਸਾਨੂੰ ਨਜ਼ਰ ਨਹੀਂ ਆ ਰਿਹਾ। ਹਾਂ ਤੇ ਇਹ ਉਹ ਹੱਥ ਆ ਭਾਵੇਂ ਉਹ ਜਿਹੜਾ ਸਾਈਕਲ ਦੇ ਉੱਤੇ ਨਹੀਂ ਲੱਗਾ ਹੁੰਦਾ ਲੈ ਲੈਂਦਾ, ਉਹ ਜਿਹਨੂੰ ਬੱਚੇ ਸ਼ੇਰ ਦੇ ਦੇ ਤਾਂ ਤੇਰੇ ਇਹਦੇ ਪਿੱਛੇ ਉਹ ਹੱਥ ਆ। ਹਾਂਜੀ ਇਹ ਬਲਕਿ ਉਹ ਹੱਥ ਆ ਜਿਹਨੂੰ ਮੋਟਰਸਾਈਕਲ ਵਾਲਾ ਕਹਿੰਦੇ ਹੁੰਦਾ ਯਾਰ ਹੱਥ ਤੇ ਦੇ ਦੇ ਕਦੀ ਸ਼ਾਰਾ ਤੇ ਤੁਲੋ। ਅੱਛਾ ਉਹ ਹੱਥ ਕਹਿੰਦੇ ਨੇ ਵੀ ਹੱਥ ਦੇ ਕੇ ਹੀ ਰੱਖਿਆ ਅੱਲਾ ਨੇ, ਤੇ ਉਹ ਹੱਥ ਆ ਜਿਹੜਾ ਕਹਿੰਦੇ ਯਾਰ ਅੱਜ ਮੇਰੇ ਨਾਲ ਹੱਥ ਹੀ ਹੋ ਗਿਆ, ਉਹ ਹੱਥ ਆ ਜਿਹੜਾ ਕਹਿੰਦਾ ਯਾਰ ਚੱਲ ਹੱਥ ਤੇ ਹੀ ਪਾ ਦੇ, ਇਹ ਉਹ ਹੱਥ ਜਿਹੜਾ ਕਹਿੰਦੇ ਨੇ ਮੈਨੂੰ ਦੇਖ ਲਾ ਹੱਥ ਦਿਖਾ ਗਿਆ, ਸਹੀ ਗੱਲ ਆ। ਇਹ ਉਹ ਹੱਥ ਆ ਜਿਹਨੂੰ ਕਹਿੰਦੇ ਹੁੰਦੇ ਆ ਮੇਰਾ ਹੱਥ ਵੇਖਿਆ ਹੀ, ਇਹ ਉਹ ਹੱਥ ਜਿਹੜਾ ਕਹਿੰਦੇ ਨੇ ਮੈਂ ਖੋਤੀ ਹੋ ਜਾ, ਆਪਣੀ ਜ਼ਿੰਦਗੀ ਬਣ ਗਈ ਆ ਹੁਣ। ਅੱਛਾ ਮੇਰੀ ਇੱਕ ਮਿੰਟ ਗੱਲ ਸੁਣ ਲਓ, ਮੈਂ ਜਨਾਬ ਇਹ ਸੋਚਿਆ ਕਿ ਅੱਜ ਨਾ ਇਸ ਖੁਸ਼ੀ ਚ ਕਿ ਸਾਡਾ 100,000 ਸਬਸਕ੍ਰਾਈਬਰਸ ਹੋਏ ਨੇ, ਤੇ ਇਸ ਖੁਸ਼ੀ ਚ ਮੈਂ ਅੱਜ ਤੁਹਾਨੂੰ ਮਤਲਬ ਕਿ ਬਾਵਾ ਜੀ ਚਾਹ ਪਿਆਵਾਂ ਲੋ ਸਾਰਿਆਂ ਨੂੰ, ਬਸ ਚਾਹ, ਬਸ ਚਾਹ ਨਾਲ ਰਸ ਰੂਸ ਵੀ ਬੜੀ ਗੱਲ ਆ, ਨਾਲ ਕੀ ਰਸ ਰੂਸ ਨਹੀਂ ਚਾਹ, ਮੁਸਲਮਾਨ ਕੇ ਜਿੰਨੇ ਪੈਸੇ ਅੱਜ ਆਏ ਨੇ ਤੁਹਾਨੂੰ ਗੁਆ ਰਹੇ ਨੇ ਕੋ ਸਾਰੇ ਅੱਜ ਇਸੇ ਪਾਸੇ ਲਾ ਦੇਣੇ, ਲਟਾ ਦੇਣੇ ਮੈਂ ਇਨਕੇ 70 ਰੁਪਏ ਦੀ ਚਾਹ ਭਾਈ, ਕੋ ਕਿਤੇ ਘਰ ਵੀ $70 ਪੈਣੇ, 70 ਰੁਪਏ ਦੀ ਬੇਟਾ ਕੱਪ ਚ ਪੀਣੀ ਹੈ ਕਿ ਤੂੰ ਪੀ ਕੇ ਲਵਾਉਣਾ ਚਾਹ ਦੇ ਪਾਣੀ ਕਲੀ ਚਾਹ ਕਲੀ ਚਾਹ ਉਹ ਜਾ ਕਸਮੇ ਇੰਨੀ ਇੰਨੀ ਮਹਿੰਗੀ ਚਾਹ ਵਾ ਕੋ ਬੱਚਿਆਂ ਵਾਲੀ ਬਣਾ ਲਓ, ਇੰਨਾ ਕੁਛ ਤੇ ਇੱਥੇ ਹੀ ਅੜਾ ਦੇਣਾ ਭਾਈ, ਇੰਨਾ ਚਾਹ ਕਰਨ ਨੇ ਸਾਡਾ ਤੇ ਚਾਹ ਜੀ, ਸਾਰੇ ਚਾਹ ਦੇ ਪੈਸੇ ਲੈ ਕੇ ਘਰ ਪੈਦਾ ਜਾਣਾ ਤੁਸੀਂ ਹੁਣ ਚਾਹ ਵਾ ਪਲਾ ਦੇ, ਉਹ ਯਾਰ ਮੈਂ ਤੁਸੀਂ ਪਾਗਲ ਆ ਤੁਸੀਂ, ਕਿਉਂ ਤੁਹਾਡੀ ਗੱਲ ਸੁਣ ਕੇ ਤਾਂ ਮੈਨੂੰ ਚਾਹ ਚੜ ਗਏ, ਮੇਰੇ ਚਾਹ ਲੱਥ ਗਏ ਵੈਸੇ ਹੀ, ਨਹੀਂ ਤੇ ਹੁਣ ਲੈਂਡਰ ਰਹਿ ਜਾਣਾ ਤੁਸੀਂ, ਚਾਹ ਇੱਥੇ ਪਿਆ ਜਾਣੀ ਹੈ, ਚਲੋ ਭਾਈ ਕੁਛ ਬਣਾ ਲਓ ਆਪਣਾ ਕੁਛ ਬਣਾ ਲਓ ਚਾਹ ਰਹਿ। ਅੱਛਾ ਤੁਸੀਂ ਇਦਾਂ ਦੀਆਂ ਹੋਰ ਵੀ ਬੇਸ਼ੱਕ ਗੱਲਾਂ ਕਰ ਲਓ ਤਾਂ ਪੌਣਾ ਘੰਟਾ, ਲੇਕਿਨ ਮੈਂ ਚਾਹ ਹੀ ਪਿਉਣੀ ਹੈ ਯਾਰ ਦੋਸਤ, ਉਹੀ ਹੁੰਦਾ ਜਿਹੜਾ ਮੁਸ਼ਕਲ ਪੈਦਾ ਕਰ, ਚਾਹ ਓਏ ਵਾਹ ਵਾਹ ਵੱਡੀ ਛੋਟੀ ਗੱਲ ਬਈ, ਅਸੀਂ ਤੇ ਇਹ ਹੀ ਸਿੱਖਿਆ ਵਾ ਕਿ ਇਤਫਾਕ ਚ ਨੈਸ਼ੀ ਆ। ਯਾਰ ਤੇ ਮੁਸ਼ਕਲ ਆਈ ਆ, ਵੇਖੋ ਤੇ ਦੌੜ ਲਾ ਦਿਓ, ਆਹੋ ਕਿਸੇ ਦਾ ਭਲਾ ਨਹੀਂ ਨਾ ਉਹਦਾ ਬੁਰਾ ਜ਼ਰੂਰ ਕਰੋ, ਬਾਸ ਦੋਸਤ ਐਸੇ ਵੀ ਕਿਤੇ ਬਗਲ ਮੇ ਛੁਰੀ ਤੇ ਮੂੰਹ ਚ ਮਿੱਠਾ ਪਾਣ, ਉਹ ਕਾਹਦਾ ਬੰਦਾ ਯਾਰ ਜਿਹਦੀ ਜ਼ਿੰਦਗੀ 'ਚ ਤੋਏ ਤੋਏ ਨਹੀਂ ਆ, ਉਹ ਕਹਿੰਦਾ ਕਹਿੰਦਾ ਐਵੇਂ ਦਿਲ ਨੂੰ ਤਰਸਾਉਣਾ ਨਹੀਂ ਚਾਹੀਦਾ, ਜਿਹੜੀ ਸ਼ਾਹ ਚੰਗੀ ਲੱਗੇ ਖਾ ਲੈਣਾ ਚਾਹੀਦਾ, ਸਾਨੂੰ ਗਿਆ ਕਹਿੰਦਾ ਯਾਰ ਕੋਈ ਇੱਕ ਗੱਲ ਵੀ ਨਹੀਂ ਆ ਮੇਰੇ 'ਚ ਜਿਹੜੇ 'ਤੇ ਮੈਂ ਪੂਰਾ ਉਤਰਿਆ ਉਹ, ਹਾਂ ਜੇ ਹੈ ਤਾਂ ਦੱਸੋ, ਸਹੀ ਗੱਲ ਨਹੀਂ ਨਹੀਂ ਗੱਲ ਉਹੀ ਹੈ, ਬੰਦਾ ਉਹੀ ਜਿਹੜਾ ਜ਼ਬਾਨ ਦਾ ਕੱਚਾ ਵਾ। ਜਿਹਨੇ ਮੈਦਾਨ ਚ ਕੰਡ ਦਿਖਾਤੀ ਉਹ ਹੀ ਹੀਰੋ ਆ, ਉਹ ਹੀ ਹੀਰੋ ਆ, ਤੁਹਾਡੇ ਪੂਰੀ ਭਾਈਆਂ ਵਾਲੀ ਗੱਲ ਹੀ ਨਜ਼ਰ ਆਈ ਮੈਨੂੰ ਯਾਰ, ਤੇ ਫਿਰ ਇਕੱਠੇ ਵੀ ਤੇ ਐਵੇਂ ਬੈਠੇ ਨਾ, ਚਾਵਾਂ ਐਵੇਂ ਕਰੇ ਤੁਸੀਂ ਮੇਰੇ ਪੱਲੇ ਚਾਵਾਂ ਪੀ ਰਹੇ, ਆਖਰ ਮੇਰੇ ਚ ਕੁਛ ਨਹੀਂ ਹੈਗਾ ਤੇ ਬੈਠੇ ਨਾ ਤੁਸੀਂ, ਲਓ ਜੀ ਚਾਹ ਆ ਗਈ ਭਾਜੀ, ਤੁਹਾਨੂੰ ਲੱਗਦਾ ਸਾਡੇ ਲਈ ਵੀ ਬਣਾ ਕੇ ਰੱਖੀ ਹੈ ਭਾਜੀ, ਚਾਹ ਆ ਗਈ ਮੇਰੇ ਲੋ, ਲਓ ਜੀ ਇਹ ਮੇਰੇ ਲੋ ਤੁਹਾਨੂੰ ਸਾਰੇ, ਯਾਰ ਐਡਾ ਵੱਡਾ ਖਰਚਾ ਕਰ ਇੱਥੇ ਭਾਜੀ ਦੇ ਤਰਫ ਬਈ, ਬਹੁਤ ਸੋਹਣਾ ਕੀਤਾ ਮਾਸ਼ਾਅੱਲਾ, ਚਾਹ ਹੀ ਮੰਗਾ ਲਈ ਆ, ਪਰ ਚਾਹ ਤੁਹਾਡੇ ਲੋ ਤੇ ਚੈਨਲ ਲੋ ਕੀ ਆ, ਚੈਨਕ ਉਹ ਤੇ ਲਿਆਉਂਦੀ ਨਹੀਂ ਹਲੇ, ਭਰਾਵਾਂ ਦੇ ਸਿਰ ਤੇ ਮੈਂ ਵੀ ਆਕੜਾਂ ਨੂੰ ਤਰਸਦਾ, ਯਕੀਨ ਕਰ ਯਾਰ ਬੜੀ ਭਾਈ, ਅਸੀਂ ਕਦੀ ਤੁਹਾਡੇ ਨਾਲ ਖਲੋਤੇ, ਅੱਗੇ ਗੱਲ ਕਰੋ ਕਦੀ ਖਲੋਤੇ, ਯਾਦ ਗੱਲ ਕਰੋ ਨਾ, ਅਸੀਂ ਵੀ ਕਦੀ ਤੁਹਾਡੇ ਨਾਲ ਮੋਢੇ ਦਾ ਮੋਢਾ ਲਾਇਆ ਹੋਵੇ, ਕਦੀ ਵੀ ਨਹੀਂ ਲਾਇਆ।
ਕਦੀ ਵੀ ਨਹੀਂ ਤਲਕ ਵਾਸਤੇ ਹੀ ਤਾਂ ਹੁੰਦਾ ਭਾਂਜ ਦਾ ਤੇ ਇੰਨਾ ਪਿਆਰ ਮੇਰਾ ਤੇ ਇੰਨਾ ਕੁ ਪਿਆਰ ਆ ਭਾਂਜ ਦੇ ਨਾਲ ਮੇਰਾ ਇੱਕ ਇੱਕ ਸਾਲ ਇੱਕ ਇੱਕ ਮਿੰਟ ਨੂੰ ਲੰਘਦਾ ਕਸਮੇ ਭਾਂਜ ਸਕਿੰਟ ਲਈ ਮਿਲੇ ਆ ਇਦਾਂ ਲੱਗੇ ਜਿੱਦਾਂ ਸਦੀਆਂ ਹੋ ਗਈਆਂ ਮਿਲਣ ਆ ਯਕੀਨ ਕਰੋ ਜਦੋਂ ਦੇ ਭਾਂਜ ਨਾਲ ਜੁੜੇ ਆ ਬੇੜੇ ਗਰਕ ਹੋਏ ਪਏ ਆ ਅੱਲਾ ਦੀ ਰਹਿਮਤ ਹੋਈ ਪਈ ਵੀ ਜੀ ਵੀ ਜਿੱਥੇ ਜਾਂਦੇ ਆ ਕਿ ਉਹ ਜਵਾਬ ਹੋ ਜਾਂਦਾ ਕੰਮ ਤੋਂ ਕੋਈ ਲਮਹਾ ਐਸਾ ਨਹੀਂ ਹੈ ਜਦੋਂ ਮੈਂ ਭਾਂਜ ਨੂੰ ਜ਼ੇਨ ਚੋਂ ਨਹੀਂ ਕੱਢਦਾ ਕਿਆ ਬਾਤ ਔਰ ਯਕੀਨ ਕਰੇ ਵੀ ਸਵੇਰ ਤੋਂ ਸ਼ਾਮ ਜਿਹੜੀ ਨਾ ਬੜੀ ਸੌਖੀ ਲੰਘਦੀ ਅੱਜ ਮੈਂ ਇੰਨਾ ਖੁਸ਼ ਸੀਗਾ ਤੇ ਭਾਂਜ ਨੂੰ ਫੋਨ ਕੀਤਾ ਮੈਂ ਕਿਹਾ ਬੋਰ ਹੋਈਏ ਥੋੜ੍ਹਾ ਮੈਨੂੰ ਅੱਜ ਤੁਹਾਡੀ ਇੰਨੀ ਯਾਦ ਆ ਰਹੀ ਸੀ ਜੈਨੂਇਨ ਗੱਲ ਤੇ ਨਹੀਂ ਮੈਂ ਕਰਨੀ ਇੰਨੀ ਮੈਨੂੰ ਤੁਹਾਡੀ ਯਾਦ ਆ ਰਹੀ ਸੀ ਮੈਂ ਫੋਨ ਫੜਿਆ ਮੈਂ ਆਫ ਕਰਤਾ ਮੈਂ ਕਿਹਾ ਤੁਹਾਡਾ ਕਾਲ ਹੀ ਨਾ ਆਈ ਤੁਹਾਡੀ ਭਾਵੇਂ ਇਹ ਤੇ ਗੱਲਾਂ ਕਰਦੇ ਨਾ ਤੁਸੀਂ ਮੈਨੂੰ ਕਿਸੇ ਦਿਨ ਸੌਖੇ ਵੇਲੇ ਯਾਦ ਕਰਕੇ ਦੇਖਿਓ ਲੈ ਵੀ ਸੋਹਣੀ ਦਾ ਟੀ ਵੀ ਲਿਆ ਤੂੰ ਘਰ ਉਹਦੇ ਕਲਰ ਵੇਖੀ ਤੂੰ ਸੋਹਣੀ ਲੱਗਦੀ ਵੀ ਮੈਨੂੰ ਸੋਹਣੀ ਲੱਗਦੀ ਸੁਣਿਆ ਗਾਣਾ ਨਹੀਂ ਨਹੀਂ ਇਹ ਸ਼ੁਗਲ ਸੀਗਾ ਗੱਲ ਆ ਕਿ ਸੋਹਣੀ ਦੀ ਐਲਸੀਡੀ ਮਿਲਦੀ ਹੈ ਸੋਹਣੀ ਕੰਧ ਨਾ ਲਾ ਲੈ ਵੀ ਸੋਹਣੀ ਕੀਤੀ ਹੋ ਵੀ ਸੋਹਣੀ ਨਹੀਂ ਅੱਛਾ ਐਲਸੀਡੀ ਸੋਹਣੀ ਦੀ ਮਿਲਦੀ ਹੈ ਰਿਕਸਨ ਦਾ ਮੋਬਾਈਲ ਨਵਾਂ ਮਾਡਲ ਆਇਆ ਬਹੁਤ ਅੱਛਾ ਸੋਹਣੀ ਅੱਖਾਂ ਵਾਲਿਆ ਮੈਂ ਰਹਿ ਗਈ ਤੇਰੇ ਤੇ ਸੋਹਣੀ ਧਰਤੀ ਅੱਲਾ ਰੱਖੇ ਤੇ ਮੈਂ ਵੀ ਸੋਹਣੀ ਕਰਨ ਡਏ ਤੁਸੀਂ ਲਓ ਜੀ ਐਹ ਭਾਣ ਮੇਰੇ ਵੱਲੋਂ ਤੁਹਾਨੂੰ ਹੋਰ ਕੋਈ ਖਿਦਮਤ ਐਸੀ ਕਿ ਜੋ ਮੈਂ ਭਾਣ 24 ਘੰਟੇ ਨਹੀਂ ਹੈ ਹਾਜ਼ਰ ਹਾਂਜੀ ਯਕੀਨ ਕਰੋ ਤੁਹਾਡਾ ਖਲੂਸ ਦੇਖ ਕੇ ਸਾਡੀ ਤਬੀਅਤ ਮਰ ਗਈ ਹੈ ਇੰਨੀ ਮੁਹੱਬਤ ਕੀਤੀ ਹੈ ਸਾਡਾ ਦਿਲ ਬੁੱਝ ਗਿਆ ਨਹੀਂ ਯਾਰ ਮੈਂ ਭਾਣ ਜਿਹੜੀ ਸ਼ੈ ਕਰਨੀ ਭਾਣ ਨਹੀਂ ਮੰਗਾਉਣੀ ਮੈਂ ਪਤਾ ਉਹ ਚਲੋ ਅਸੀਂ ਤੇ ਭਾਈ ਜਿਹੜੀ ਕੱਲ ਭਾਈ ਨੂੰ ਅੱਧੀ ਜ਼ੁਬਾਨ ਨਾਲ ਗਈ ਸਾਨੂੰ ਤੇ ਨਾ ਹੀ ਹੋਈ ਆ ਲੈ ਓਏ ਜਾ ਬਾਪੀ ਦੇ ਦੇ ਭਾਈ ਆ ਤੂੰ ਤੁਹਾਨੂੰ ਕਹਿੰਦੇ ਹੁਣ ਮੈਂ ਤਾਂ ਅੱਲਾ ਦੀ ਰਹਿਮਤ ਨਾਲ ਅੱਜ ਤੱਕ ਉਹਨੇ ਹਾਂ ਨਹੀਂ ਕੀਤੀ ਮੈਂ ਵੀ ਇੱਕ ਗੱਲਾਂ ਦੀਆਂ ਗੱਲਾਂ ਭਾਈ ਨੂੰ ਬੰਦੇ ਵੀ ਮਾੜੇ ਨੇ ਨੱਚ ਕੇ ਨਹੀਂ ਨਹੀਂ ਤੇਰੀ ਗੱਲ ਝੂਠ ਆ ਇਹ ਮਾੜੇ ਨਹੀਂ ਹੈ ਬਹੁਤ ਮਾੜੇ ਆ ਔਰ ਤੁਹਾਨੂੰ ਨਾ ਪਤਾ ਨਹੀਂ ਭਾਈ ਕੀ ਸਿਲਸਿਲਾ ਯਕੀਨ ਕਰੋ ਜਦੋਂ ਵੀ ਗਿਆ ਵੀ ਭਾਈ ਭੁੱਖ ਲੱਗਣੀ ਕਿ ਉਹ ਸਰੀਨਾ ਹੋਟਲ ਦੇ ਕੋਲੋਂ ਦੀ ਲੈ ਕੇ ਲੰਘੇ ਸਨ ਯਾਰ ਸਿਫਤ ਹੁੰਦੀ ਹੈ ਕੰਡ ਪਿੱਛੇ ਲੇਕਿਨ ਜਿੰਨਾ ਭਾਈ ਮਾੜੇ ਬੰਦੇ ਦੇ ਖਿਲਾਫ ਹਨ ਹਮੇਸ਼ਾ ਭਾਈ ਨੇ ਮਾੜੇ ਬੰਦੇ ਨਾਲ ਜ਼ਿਆਦਤੀ ਕੀਤੀ ਨਹੀਂ ਫਿਰ ਤੁਹਾਡੇ ਨਾਲ ਕੀਤੀ ਹੁਣ ਮੈਂ ਤਾਂ ਹਲੇ ਪਰਤੋਂ ਸਰੀਨਾ ਤੋਂ ਜੁੱਤੀਆਂ ਪਵਾਈਆਂ ਨੇ ਔਰ ਇੱਕ ਗੱਲ ਆਪਣੀਆਂ ਅੱਖਾਂ ਨਾਲ ਮੈਂ ਕਈ ਦਫ਼ਾ ਦੇਖਿਆ ਆਪਣੀਆਂ ਅੱਖਾਂ ਨਾਲ ਦੇਖਿਆ ਵਾ ਬਜ਼ੁਰਗਾਂ ਨੂੰ ਮਾਈ ਨੂੰ ਇੱਕ ਨੂੰ ਸੜਕ ਪਾਰ ਕਰਾਈ ਤੇ ਨਾਲ ਉਹਨੂੰ ਕਹਿੰਦੇ ਇੰਨਾ ਨਾ ਫਿਰਿਆ ਕਰ ਅੱਛਾ ਬੱਸ ਦੇ ਵਿੱਚ ਮੈਂ ਆਪਣੀ ਅੱਖੀ ਦੇਖਿਆ ਯਾਰ ਇੱਕ ਬਜ਼ੁਰਗ ਬੈਠੇ ਆ ਉਹਨਾਂ ਨੂੰ ਖੜਾ ਕਰਕੇ ਤੇ ਆਪ ਬਹਿ ਗਏ ਨਹੀਂ ਯਾਰ ਇਹ ਨਹੀਂ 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 ਮੈਂ ਤੁਹਾਨੂੰ ਦੱਸਣਾ ਰੱਬ ਜਾਣ ਇਹ ਮੇਰੀ ਜਗ੍ਹਾ ਕੋਈ ਵੀ ਹੁੰਦਾ ਉਹਨੇ ਇਦਾਂ ਕਰਨਾ ਨਹੀਂ ਪਾਣੀ ਇੱਕ ਪੱਥਰ ਦੇ ਇਨਸਾਨ ਦਾ ਕੰਮ ਆ ਮੈਂ ਕਹਿੰਦਾ ਯਾਰ ਮੈਂ ਕਿਤੇ ਦੇਖਾਂ ਕਿਸੇ ਮਸਕੀਨ ਆਦਮੀ ਨੂੰ ਕੋਈ ਲੋੜ ਆ ਉਸ 10-20 ਹਜ਼ਾਰ ਚਾਹੀਦਾ ਵਾ ਲੈ ਯਾਰ ਮੈਂ ਸੱਜੇ ਹੱਥ ਨਾਲ ਦਿੰਦਾ ਵਾ ਪੂਰੇ ਮੁਹੱਲੇ ਦੇ ਹੱਥਾਂ ਨੂੰ ਪਤਾ ਲੱਗ ਜਾਂਦਾ ਪੂਰੇ ਇਲਾਕੇ 'ਚ ਨਾ ਥੇ ਆ ਭਾਈ ਨੇਕੀ ਕਰ ਐਲਾਨ ਕਰਵਾ ਆਹੋ ਬੜੀ ਗੱਲ ਹੈ ਕਿਸੇ ਦਾ ਭਲਾ ਕਰਨ ਨੇਕੀ ਕਰ ਫੇਸਬੁੱਕ 'ਤੇ ਡਾਲ ਲੈ ਵੀ ਮੈਂ ਦਾਨਿਸ਼ ਭਾਈ ਕਸਮ ਖਾ ਕੇ ਕਹਿ ਸਕਣਾ ਭਾਏ ਨਲੋਂ ਕਿਸੇ ਬੰਦੇ ਨੂੰ ਤੱਤੀ ਹਵਾ ਨਾ ਲੱਗੀ ਹੋਵੇ ਤੇ ਮੈਨੂੰ ਫੜ ਲਈ ਪਰਸੋਂ ਰਾਤੀ ਦਾ ਵਾਕਿਆ ਵਾ ਇੰਨੇ ਰਹਿਮ ਦਿਲ ਆ ਮਾਸ਼ਾ ਅੱਲਾ ਉਹ ਮਲੰਗ ਫੁੱਟਪਾਥ ਤੇ ਨਹੀਂ ਸੁੱਤਾ ਉਹਦੇ ਕੋਲੋਂ ਚਾਦਰ ਖੋਲੀ ਯਾਰ ਠੰਡ ਚ ਵਿਚਾਰਾ ਸੁੱਤਾ ਸੀ ਨਹੀਂ ਬਈ ਬਈ ਬੜਾ ਸਾਹਸ ਤੇ ਕੀ ਆ ਮਤਲਬ ਜੇ ਮੈਂ ਚੁੱਕ ਲਈ ਜਾਂਦੇ ਧੋਤੀ ਆ ਮੈਂ ਚਾਦਰ ਤੇ ਤਾਂ ਲਾਈ ਵੀ ਠੰਡ ਚ ਪਿਆ ਹੀ ਆ ਇਹ ਘਰ ਮਿਲਣ ਚਲੇ ਜਾਓ ਨਾ ਬੂਹਾ ਖੋਲਦੇ ਵੇਖ ਕੇ ਤੇ ਫੌਰਨ ਬੰਦ ਕਰ ਦਿੰਦੇ ਯਾਰ ਇੰਨੀ ਖੁਸ਼ੀ ਨਾਲ ਮੱਥੇ ਤੇ ਵੱਟ ਪਾਉਂਦੇ ਮੈਂ ਭਾਈ ਨੂੰ ਮਿਲਣ ਗਿਆ ਤੇ ਮੈਂ ਦਰਵਾਜ਼ਾ ਖੜਕਾਇਆ ਤੇ ਭਾਈ ਨੂੰ ਦੇਖ ਕੇ ਅੰਦਰੋਂ ਲੇਡੀਜ਼ ਆਵਾਜ਼ ਕੱਢਣ ਦੇ ਮੈਂ ਤੇ ਇਹ ਵੇਖਿਆ ਕਿ ਭਾਈ ਦੇ ਬੂਹ ਯਾਰਾਂ ਵਾਸਤੇ ਹਮੇਸ਼ਾ ਬੰਦ ਹੀ ਹਾਂ
ਭਾਇਰ ਕੋਲ ਗਏ ਆ ਮੈਂ ਪੁੱਛਿਆ ਭਾਇਰ ਕਹਿੰਦੇ ਕੀ ਖਾਣਾ ਮੈਂ ਕਿਹਾ ਜੀ ਆ ਪੀਸ ਖਾਣੇ ਆ ਕਹਿੰਦੇ ਖਾਇਓ ਫਿਰ ਮੈਂ ਉਹਨਾਂ ਚ ਲੱਕ ਸਿੱਧਾ ਕਰ ਲਵਾਂ ਤੈਨੂੰ ਅੱਛਾ ਵੀ ਮੁਦੱਸਰ ਹੋਰ ਗੱਲਾਂ ਦੀ ਗੱਲਾਂ ਇੱਦਾਂ ਦੇ ਬੰਦੇ ਲਈ ਨਾ ਕਸਮ ਹੈ ਦਿਲੋਂ ਬਦਦੁਆ ਨਿਕਲਦੀ ਬਾਕੀ ਜ਼ੁਲਮ ਜ਼ੁਲਮ ਤੇ ਇੰਨਾ ਕੀਤਾ ਰੇ ਰੱਬ ਨਾਲ ਜ਼ੁਲਮ ਦੀ ਅਖੀਰ ਅੱਛਾ ਮੈਂ ਦੋ ਦਿਨ ਅਸੀਂ ਚੱਲ ਇਹਨੂੰ ਨਹੀਂ ਟਾਈਮ ਮਿਲਣ ਦਿਆ ਤੇ ਨਾ ਹੀ ਮਿਲੇ ਆਰਟਿਸਟ ਤੇ ਭਾਈ ਵੱਡੇ ਹੀ ਤੈਨੂੰ ਪਤਾ ਨਹੀਂ ਹੈ ਤੇ ਲੇਕਿਨ ਅਖਲਾਕ ਮਾਸਾ ਨਹੀਂ ਕਿਆ ਬਾਤ ਯਾਰ ਭੋਰਾ ਵੀ ਨਹੀਂ ਰਹਿਣ ਦਿਲੀ ਭੋਰਾ ਵੀ ਭੋਰਾ ਗਲੀ ਹੈ ਯਾਰ ਰਾਤ ਨੂੰ ਇੱਕ ਵਜੇ ਭਾਈ ਨੂੰ ਕਿਹਾ ਮੈਂ ਕਿਹਾ ਭਾਈ ਨੂੰ ਕਾਰ ਚਾਹੀਦੀ ਆ ਕਹਿੰਦੇ ਘਰ ਆਇਆ ਮੈਂ ਗਿਆ ਮੈਂ ਕਿਹਾ ਹਾਂਜੀ ਭਾਈ ਕਹਿੰਦੇ ਹੈ ਨਹੀਂ ਨਹੀਂ ਇਸ ਗੱਲ ਤੋਂ ਭਾਈ ਬਹੁਤ ਮਾੜੇ ਭਾਈ ਨੂੰ ਜਦੋਂ ਵੀ ਕੰਮ ਕਿਹਾ ਵਾ ਭਾਈ ਨੇ ਚਿੱਟੀ ਹਾਂ ਦਿੱਤੀ ਕਿਆ ਬਾਤ ਯਾਰ ਮੇਰੇ ਕੋ ਤੇ ਨਹੀਂ ਅੱਜ ਤੱਕ ਵੀ ਫੜਿਆ ਗਿਆ ਭਾਈ ਦਾ ਝੂਠ ਮੇਰੇ ਕੋਲ ਯਾਰ ਮੇਰੀ ਗੱਲ ਸੁਣੋ ਮੈਂ ਚਾਰਾ ਮੰਗਾ ਲੈਣਾ ਕੁਛ ਬਹਰਾਲ ਯਾਰ ਜੋ ਵੀ ਆ ਤੁਸੀਂ ਆਪਣਾ ਜਿਹੜੀ ਨਾ ਉਹ ਕਰ ਲਈ ਆ ਗੱਲਾਂ ਹੁਣ ਟੋਪਿਕ ਚੇਂਜ ਕਰੋ ਜੇ ਰੋਟੀ ਖਾਣੀ ਤੇ ਹਾਂ ਪਾਕਿਸਤਾਨ ਨੇ ਭਾਈ ਨੇ ਤਜਰਬਾ ਕੀਤਾ ਇੱਕ ਉਹ ਮਿਜ਼ਾਈਲ ਦਾ ਔਰ ਕਾਮਯਾਬ ਕੀਤਾ ਸਭ ਤੋਂ ਪਹਿਲੇ ਸਾਡੀ ਹਕੂਮਤ ਨੂੰ ਸਾਡੇ ਪੂਰੀ ਦੁਨੀਆਂ ਤੇ ਕਬਜ਼ਾ ਕਰ ਸਕਦਾ ਮੈਨੂੰ ਪਾਕਿਸਤਾਨੀ ਮਿਜ਼ਾਈਲ ਦੇ ਦਿਓ ਨਾਲ 1.5 ਲੀਟਰ ਕੋਕ ਦੇ ਦਿਓ ਅੱਛਾ ਕੋਕ ਨੇ ਕੀ ਕਰਨੀ ਸੀ ਉਹ ਕਹਿੰਦਾ ਚਲੋ ਮੈਦਾ ਵੀ ਡਕਾਟ ਭੂਰ ਆਉਂਦੇ ਰਹਿਣਗੇ ਨਾ ਜੰਗ 'ਚ ਬਦ ਹਜ਼ਮੀ ਜੰਗ 'ਚ ਚੰਗੀ ਨਹੀਂ ਹੁੰਦੀ ਨਹੀਂ ਤੇ ਉਹ ਜਿਹੜੀ ਇਹ ਤੇ ਹੁਣ ਅੱਜ ਦੀਆਂ ਗੱਲਾਂ ਜਿਹੜੀ ਉਹ ਜੰਗ ਹੋਈ ਸੀ ਜਪਾਨ ਦੀ ਤੇ ਹੀਰੋਸ਼ੀਮਾ ਦੀ ਉਹਦੇ 'ਚ ਕੀ ਸੀ ਭਲਾ ਦੱਸੀ ਜਿਹੜੀ ਜੰਗ ਜਪਾਨ ਦੀ ਤੇ ਹੀਰੋਸ਼ੀਮਾ ਦੀ ਹੋਈ ਸੀ ਉਹਦੇ 'ਚ ਛੋਟੇ ਵੀਰ ਦੀ ਕੁਲਫੀ ਬਹੁਤ ਵਿਕੀ ਇੰਨਾ ਲੈਂਡਲਾਰਡ ਆਦਮੀ ਸੀ ਮਾਈਕਲ ਜੈਕਸਨ ਮਰਨ ਲੱਗਾ 10,000 ਰੁਪਇਆ ਕਸ਼ ਵਾਲਿਆਂ ਨੂੰ ਲੈ ਗਿਆ ਲਓ ਜੀ ਨਾਗਰੀਨ ਚਾਹਵਾਂ ਸਾਡੀਆਂ ਮੋਗੇ ਨੇ ਅੱਜ ਅਸੀਂ ਵੈਸੇ ਯੂਟਿਊਬ ਵਾਸਤੇ ਬੈਠੇ ਸਾਂ ਯੂਟਿਊਬ ਦਾ ਚੈਨਲ ਮਾਸ਼ਾਅੱਲਾ ਸਾਰਿਆਂ ਦਾ ਸਬਸਕ੍ਰਾਈਬ ਕਰੋ ਮੇਰੇ ਭਰਾਵਾਂ ਦਾ ਚੈਨਲ ਬਣਿਆ ਇਹ ਦਾਨਿਸ਼ ਦਾ ਬਾਸ ਦਾ ਇਹਨਾਂ ਦਾ ਚੈਨਲ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰੋ ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰੋ ਅਤੇ ਤੂੰ ਨਹੀਂ ਤੂੰ ਤੇਰਾ ਬਣਿਆ ਨਹੀਂ ਤੂੰ ਰਾਸ ਪਾ ਥੋੜ੍ਹੀ ਜਿਹੀ ਚੈਨਲ ਬਣਾਉਣਾ ਕਿਹੜਾ ਔਖਾ ਵਾ ਕਿੱਦਾਂ ਚਾਰ ਮਜ਼ਦੂਰ ਲੈ ਉਹਨਾਂ ਕੋਲ ਰੁਪਈਆ 100-100 ਲੈ ਤੂੰ ਕਹ ਭਾਈ ਕੱਲ੍ਹ ਤੁਹਾਨੂੰ ਦੇ ਦਿਆਂਗਾ ਬੜੀ ਗੱਲ ਆ ਇੰਨੇ ਇੱਕ ਭੈਣ ਜਨਾਜ਼ੇ ਦੇ ਚਿੱਤਰ ਖਾ ਲਏ ਜਨਾਜ਼ੇ ਤੋਂ ਜਨਾਜ਼ੇ ਤੇ ਉਹਨਾਂ ਦਾ ਬੱਚਾ ਮਰਿਆ ਉਹਨੂੰ ਕਹੀ ਹੋਵੇ ਜਾ ਕੇ ਉਹ ਜਵਾਨੀ ਜੀ ਮਰ ਗਿਆ ਏਦਾਂ ਹੀ ਸਾਰੀ ਚੁੱਪ ਕਰਕੇ ਬੈਠੀ ਰਹਿੰਦੀ ਜੋ ਕਿਰਾਏ ਦੀ ਵਾਰੀ ਉਹਨੂੰ ਉਲਟੀਆਂ ਚੋਂ ਲਾਈ ਤੈਨੂੰ ਇੰਨੇ ਕੁ ਕੁੜੀ ਕਹਿੰਦੀ ਮੈਂ ਆਪ ਤੋਂ ਬਹੁਤ ਲਾਈਕ ਕਰਦੀ ਹਾਂ ਕਹਿੰਦਾ ਸ਼ੇਅਰ ਵੀ ਕਰਿਆ ਕਰ ਯੂਟਿਊਬ ਦੇ ਬਾਰੇ ਨਾਲ ਸ਼ੋਅ ਨਾ ਤੇ ਨੈੱਟ ਦਾ ਦੌਰ ਆ ਆਪਣੀ ਮਸ਼ਹੂਰ ਕੋ ਪੈਸੇ ਮੰਗਣ ਦਿਆ ਕਹਿੰਦਾ ਮੁਝੇ ਨਾ 15K ਰੁਪੀਸ ਮਾਰ ਦੇ 15K ਰੁਪੀਸ ਅੱਛਾ ਗੱਲ ਵੀ ਉਸ ਟਾਈਮ 'ਚ ਕਰ ਰਿਹਾ ਆਹੋ ਇਹਨਾਂ ਦੇ ਘਰ ਨਾ ਮੁਰਸ਼ਦ ਆ ਗਿਆ ਤੇ ਮੁਰਸ਼ਦ ਨੂੰ ਵੇਖ ਕੇ ਨਾ ਬੂਹਾ ਖੋਲ ਕੇ ਤੇ ਉਹਨਾਂ ਨੂੰ ਕਹਿੰਦਾ ਚਾਚਾ ਜੀ ਮੈਂ ਤੁਹਾਨੂੰ ਕਿਤੇ ਵੇਖਿਆ ਓਏ ਫੈਸਲ ਰਾਮੇ ਦਾ ਨਾ ਫੈਸਲ ਰਾਮੇ ਦਾ ਘਰ ਬਹੁਤ ਨਾ ਡਾਊਨ ਆ ਤੇ ਫਲਕ ਸ਼ੇਰ ਦਾ ਘਰ ਨਾ ਪੂਰੇ ਮੁਹੱਲੇ 'ਚ ਇਕੱਲਾ ਹੀ ਆ ਇੱਕੋ ਹੀ ਘਰ ਇੱਕੋ ਹੀ ਘਰ ਆ ਫਲਕ ਸ਼ੇਰ ਜਿੱਥੇ ਰਹਿੰਦਾ ਨਾ ਉੱਥੇ ਪੂਰੇ ਮੁਹੱਲੇ 'ਚ ਇੱਕੋ ਹੀ ਘਰ ਆ ਹੋਰ ਕੋਈ ਇਹਨੇ ਰਾਤੀ ਨੂੰ ਬੜੀ ਨੈਸ਼ ਗੱਲ ਕੀਤੀ ਬੜੀ ਦੇਰ ਬਾਅਦ ਮੈਨੂੰ ਮਜ਼ਾ ਆਇਆ ਗੱਲ ਦਾ ਕਹਿੰਦਾ ਘਰ ਮੁਹੱਲੇ 'ਚ ਹੈ ਹੀ ਕੋਈ ਨਹੀਂ ਘਰ ਹੀ ਕੋਈ ਨਹੀਂ ਉਹਨਾਂ ਘਰ ਡਾਕੂ ਆ ਗਏ ਤੇ ਫਲਕ ਨੇ ਬਾਹਰ ਆ ਕੇ ਖਾਪ ਪਾਤੀ ਚੋਰ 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 ਉੱਥੇ ਹੈ ਹੀ ਕੋਈ ਨਹੀਂ ਤੇ ਆਪੇ ਹੀ ਥੱਕ ਕੇ ਨਾ ਗਲਾ ਥੱਕ ਗਿਆ ਤੇ ਅੰਦਰ ਚੱਲ ਗਿਆ ਤੇ ਚੋਰ ਕਹਿੰਦੇ ਇਜਾਜ਼ਤ ਆਉਣੀ ਹਾਲੇ ਹੋਰ ਭਈ ਉਹ ਖਲੋਤੇ ਨੇ ਅੰਦਰ ਸਕੂਲ ਉਹਨਾਂ ਨੂੰ ਪਤਾ ਮੁਹੱਲੇ 'ਚ ਦੂਜਾ ਘਰ ਹੀ ਕਿਸੇ ਨਾਲ ਤੇ ਬਾਹਰ ਜਾ ਖਾ ਪਾ ਰਿਹਾ ਚੋਰ ਪਜਾਓ ਚੋਰ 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 ਤੇ ਥੱਕ ਕੇ ਨਾ ਤੇ ਸੋਹਣਾ ਧੌਣ ਸਿੱਟ ਕੇ ਅੰਦਰ ਆ ਰਿਹਾ ਤੇ ਚੋਰ ਕਹਿੰਦੇ ਹਾਂਜੀ
ਹੋਰ ਖਾਪ ਕੁਛ ਕਰ ਰਹੀ ਹੈ ਅਸੀਂ ਫਿਰ ਕਰਦੇ ਹਾਂ ਫਲਕ ਸ਼ੇਰ ਦਾ ਲਾਣ ਉੱਥੇ ਇਕੱਲਾ ਹੀ ਆ ਤੇ ਉਹਦਾ ਬੱਚਾ ਵੀ ਗਵਾਚ ਦੇ ਤੇ ਮੋਰਮੀ ਨੇ ਇੱਦਾਂ ਲਾਣ ਕਰਨਾ ਫਲਕ ਸ਼ੇਰ ਤੇਰਾ ਬੱਚਾ ਗਵਾਚ ਲਿਆ ਕੇ ਲੈ ਜਾ ਪ੍ਰੋਮੋ ਰਹਿਣ ਦਿਓ ਅਸੀਂ ਫਲਕ ਨੂੰ ਬੁਲਾਵਾਂਗੇ ਤੇ ਫਿਰ ਫਲਕ ਦੇ ਨਾਲ ਬਹਿ ਕੇ ਮਜ਼ਾ ਕਰਾਂਗੇ ਤੇ ਇਨਸ਼ਾਅੱਲਾ ਨਾਜ਼ਰੀਨ ਦੂਸਰੀ ਇੱਕ ਗੱਲ ਹੈ ਅੱਛਾ ਯਾਰ ਕੋਈ ਇੱਕ ਦੋ ਦੋ ਲਾਈਨਾਂ ਦੇ ਕਮੈਂਟਸ ਦਿਓ ਸਾਡੇ ਸਾਰਿਆਂ ਤੇ ਅੱਛੇ ਔਰ ਸਹੀ ਠੀਕ ਕਿ ਜਦੋਂ ਦਾ ਤੁਸੀਂ ਇਸ ਚੈਨਲ ਨਾਲ ਜਾਂ ਤੁਸੀਂ ਮੇਰੇ ਨਾਲ ਜਾਂ 41 ਨਾਲ 42 ਨਾਲ ਅਟੈਚ ਹੋਏ ਤੇ ਤੈਨੂੰ ਕੀ ਮਹਿਸੂਸ ਹੋਇਆ ਕਿਸ ਤਰ੍ਹਾਂ ਦਾ ਪਾਇਆ ਤੂੰ ਸਭ ਤੋਂ ਵੱਡੀ ਗੱਲ ਜਿਹੜੀ ਇਹ ਵਾ ਕਿ ਅਸੀਂ ਜਦੋਂ ਦੇ ਪੈਨ ਦੇ ਨਾਲ ਲੱਗੇ ਜਾਂ ਪੈਨ ਦੇ ਨਾਲ ਕੰਮ ਕਰਦੇ ਹਾਂ ਅਸੀਂ ਇੱਕ ਚੀਜ਼ ਫੀਲ ਕੀਤੀ ਹੈ ਕਿ ਸਾਨੂੰ ਸ਼ੁਰੂ ਤੋਂ ਇਹ ਦੱਸਿਆ ਵੀ ਗਿਆ ਪੈਨ ਵੱਲੋਂ ਵੀ ਇਹੀ ਹੈ ਕਿ ਵੱਧ ਤੋਂ ਇਜ਼ੂ ਮੰਦਸ਼ਾ ਵੱਧ ਤੋਂ ਜ਼ਿਲੂ ਮੰਦਸ਼ਾ ਕਿਸੇ ਵੀ ਗੱਲ ਤੋਂ ਅਸੀਂ ਘਬਰਾਏ ਇਸ ਤੋਂ ਨਹੀਂ ਆ ਕਿ ਅੱਲਾਹ ਪਾਕ ਦੀ ਜ਼ਾਤ ਦੇ ਹੱਥ ਇੱਜ਼ਤ ਹੈ ਅਤੇ ਅੱਲਾਹ ਤਾਲਾ ਸਾਰਿਆਂ ਨੂੰ ਇੱਜ਼ਤ ਦੇਣ ਵਾਲਾ ਬੜੀ ਮਿਹਰਬਾਨੀ ਹਾਂਜੀ ਅਸੀਂ ਕੀ ਕਹਿਣਾ ਭੈਣ ਸਾਡਾ ਮੀਟਰ ਹੀ ਕੱਟਿਆ ਗਿਆ ਉਹ ਭੈਣ ਕਟਵਾਇਆ ਅਸੀਂ ਕਮਿਟ ਕੀ ਖੁਦਾ ਦੀ ਕਸਮੇ ਨਾਜ਼ਰੀਨ ਇਹ ਦੋਵੇਂ ਬਗੈਰ ਜਿਹੜੇ ਬੈਠੇ ਨੇ ਨਾ ਹੋਰ ਮੈਨੂੰ ਹਾਲੇ ਯੂਟਿਊਬ ਤੋਂ ਪੈਸੇ ਆਉਣ ਨਾ ਆਉਣ ਹਾਲੇ ਆਏ ਨਹੀਂ ਆਏ ਲੇਕਿਨ ਇਹ ਯੂਟਿਊਬ ਦਾ ਜਿੰਨਾ ਇਹਨਾਂ ਨੇ ਸ਼ੋਅ ਕੀਤਾ ਇਹਨਾਂ ਨੂੰ ਪੁੱਛੋ ਮੈਂ ਤੁਹਾਨੂੰ ਪੈਸੇ ਦਿੰਦਾ ਤੇ ਫਿਰ ਤੇਰਾ ਮੀਟਰ ਕੱਟਿਆ ਗਿਆ ਮੀਟਰ ਡਬਲ ਸੀ ਨਾ ਡਬਲ ਆਇਆ ਵੀ ਮੁੰਡੇ ਨੂੰ ਗੱਲ ਸੁਣਾਉਂਦਾ ਕਹਿੰਦਾ ਮਹਿਕਮਾ ਲੱਗ ਸਰਕਾਰੀ ਆ ਸਰਕਾਰੀ ਆ ਨਾਜ਼ਰੀਨ ਅਸੀਂ ਬਹੁਤ ਮਸ਼ਹੂਰ ਹਾਂ ਜਨਾਬ ਉਸਤਾਦ ਸੱਜਾਦ ਜਾਨੀ ਸਾਹਿਬ ਦੇ ਜਦੋਂ ਅਸੀਂ ਇਹਨਾਂ ਨਾਲ ਅਟੈਚ ਹੋਏ ਹਾਂ ਸਾਨੂੰ ਬਹੁਤ ਇੱਜ਼ਤ ਰਿਸਪੈਕਟ ਇਹ ਜੂਨੀਅਰ ਨੂੰ ਉੱਪਰ ਲੈ ਕੇ ਆਏ ਆ ਔਰ ਸਾਡੀ ਹਮੇਸ਼ਾ ਰਿਸਪੈਕਟ ਹੀ ਕੀਤੀ ਆ ਸਾਡਾ ਬੜਾ ਇਹਦੇ ਨਾਲ ਪਿਆਰ ਮੁਹੱਬਤ ਇੱਕ ਥੋੜ੍ਹਾ ਜਿਹਾ ਖਲਾਅ ਹੋਇਆ ਸੀ ਲੇਕਿਨ ਉਸ ਖਲਾਅ ਨੂੰ ਇਹਨੇ ਬਿਲਕੁਲ ਉਸੇ ਤਰੀਕੇ ਨਾਲ ਪੂਰ ਕੀਤਾ ਕੋਈ ਮਤਲਬ ਕਿ ਸਾਨੂੰ ਮੱਥੇ 'ਤੇ ਤੀਰੀ ਪਾ ਕੇ ਨਹੀਂ ਮਿਲੇ ਉਸੇ ਲਿਹਾਜ਼ ਨਾਲ ਸਾਡਾ ਪਿਆਰ ਕਰਦੇ ਆ ਔਰ ਆਡੀਅੰਸ ਦੇ ਕੇ ਨਾਜ਼ਰੀਨ ਦੇ ਕੇ ਗੁਜ਼ਾਰਿਸ਼ ਆ ਕਿ ਤੁਸੀਂ ਮਜ਼ੀਦ ਇਹਨਾਂ ਨੂੰ ਪਿਆਰ ਕਰੋ ਔਰ ਮਜ਼ੀਦ ਅੱਛਾ ਤੁਹਾਨੂੰ ਕੰਮ ਦੇਣਗੇ ਇਨਸ਼ਾਅੱਲਾ ਗੁੱਡ ਹਾਂਜੀ ਦਾਨਿਸ਼ ਸਾਹਿਬ ਅਸਲਾਮ ਵਾਲੇਕੁਮ ਨਾਜ਼ਰੀਨ ਬੜਾ ਤੁਹਾਡਾ ਮੂੰਹ ਆ ਜਿਵੇਂ ਪਿੰਡ ਥਾਂ ਦਾ ਟਾਰਜ਼ਨ ਹੁੰਦਾ ਜਦੋਂ ਦੇ ਅਸੀਂ ਭਾਈ ਨਾਲ ਅਟੈਚ ਹੋਏ ਹਾਂ ਤੇ ਸਾਨੂੰ ਇੱਕ ਸ਼ਨਾਖਤ ਮਿਲੀ ਹੈ ਲੋਕ ਪਹਿਲੇ ਸਾਨੂੰ ਜਾਣਦੇ ਨਹੀਂ ਸੀ ਤੇ ਭਾਵੇਂ ਮੁਹੱਬਤ ਨਾਲ ਸਾਡਾ ਹੱਥ ਫੜ ਕੇ ਸਾਨੂੰ ਚੱਲਣਾ ਸਿਖਾਇਆ ਵਾ ਤੇ ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਤੇ ਦੁਆ ਕਰੋ ਕਿ ਸਾਡੀ ਮੁਹੱਬਤ ਇੱਦਾਂ ਹੀ ਕਾਇਮ ਕਾਇਮ ਰਹੇ ਤੁਹਾਡੇ ਨਾਲ ਤੇ ਇਸ ਤਰ੍ਹਾਂ ਹੀ ਅਸੀਂ ਮਹਿਫਲਾਂ ਲਾਉਂਦੇ ਸੀਗੇ ਹਾਂਜੀ ਬਦਸਰ ਸਾਹਿਬ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅਸਲਾਮ ਅਲੈਕੁਮ ਨਾਜ਼ਰੀਨ ਗੱਲ ਉਹ ਜਿਹੜੀ ਮੂੰਹ ਤੇ ਬੰਦਾ ਕਰ ਲਵੇ ਪਿੱਠ ਪਿੱਛੇ ਨਹੀਂ ਕਰਨੀ ਚਾਹੀਦੀ ਕਿ ਮੈਂ ਆਪਣਾ ਚੈਨਲ ਬਣਾ ਰਿਹਾ ਯੂਟਿਊਬ 'ਤੇ ਉਹਦੇ ਵਿੱਚ ਤੁਹਾਨੂੰ ਬਹੁਤ ਸਾਰਾ ਮਟੀਰੀਅਲ ਮਿਲੇਗਾ ਨਵੀਆਂ ਜੁਗਤਾਂ ਮਿਲਣਗੀਆਂ ਕੁਛ ਬਾਦ ਸਾਹਿਬ ਦੀਆਂ ਚੋਰੀ ਕੀਤੀਆਂ ਹੋਈਆਂ ਕੁਛ ਦਾਨਿਸ਼ ਭਾਈ ਦੀਆਂ ਔਰ ਜਾਨੀ ਭਾਈ ਦੇ ਮੈਂ ਔਨ ਰਿਕਾਰਡ ਕਹਿ ਰਿਹਾ ਗੱਲ ਇਹਨਾਂ ਦੀਆਂ ਵੀਡੀਓ ਚੋਰੀ ਕਰ ਕਰਕੇ ਮੈਂ ਆਪਣਾ ਚੈਨਲ ਬਣਾਵਾਂਗਾ ਔਰ ਜੋ ਜੋ ਬਾਹਰ ਦੇਖਦੇ ਆ ਪਰਦੇਸੀ ਭਰਾ ਮੇਰੇ ਵਾਸਤੇ ਕੰਬਲ ਭੇਜਣ ਉੱਥੋਂ ਮਿਸਤਰੀ ਭੇਜੇ ਅਤੇ ਮੈਂ ਉਹਨਾਂ ਵਾਸਤੇ ਹੀ ਪ੍ਰੋਗਰਾਮ ਕਰਨਾ ਵਾਂ ਕਿਉਂਕਿ ਵਿਚਾਰੇ ਬਾਹਰ ਪਰੇਸ਼ਾਨ ਸੱਜਾਦ ਭਾਈ ਦਾ ਸ਼ੁਕਰੀਆ ਅਦਾ ਕਰਦਾ ਉਹ ਇਸ ਕਰਕੇ ਕਿ ਇਹਨਾਂ ਦੇ ਨਾਲ ਰਹਿ ਕੇ ਬਹੁਤ ਸਾਰੀਆਂ ਚੀਜ਼ਾਂ ਸਿੱਖਣ ਨੂੰ ਮਿਲੀਆਂ ਔਰ ਬੜੇ ਦਿਲ ਦੇ ਮਾਲਕ ਨੇ ਕੁਛ ਦੋਸਤ ਐਸੇ ਕਿ ਜਿਹੜੇ ਇਹਨਾਂ ਨਾਲ ਚਲੋ ਦਗਾ ਵੀ ਕਰ ਗਏ ਨੇ ਲੇਕਿਨ ਉਹਦੇ ਬਾਵਜੂਦ ਇਹਨਾਂ ਨੇ ਉਹਨਾਂ ਨੂੰ ਸੀਨੇ ਨਾਲ ਲਾਇਆ ਔਰ ਲੈ ਕੇ ਤੁਰੇ ਔਰ ਮੇਰਾ ਦਿਲ ਕਹਿ ਰਿਹਾ ਔਰ ਯਕੀਨ ਵੀ ਇਨਸ਼ਾਅੱਲਾ ਜਦ ਤੱਕ ਇਹਨਾਂ ਦੇ ਸਾਜ ਸਾਹ ਹੈ ਉਹਨਾਂ ਨੂੰ ਲੈ ਕੇ ਤੁਰਨਗੇ ਔਰ ਮਜ਼ੀਦ ਉਹਨਾਂ ਨੂੰ ਪ੍ਰਮੋਟ ਵੀ ਕਰਨਗੇ ਲੇਕਿਨ ਕੁਛ ਦੋਸਤ ਗਲਤ ਫਹਿਮੀ ਦਾ ਸ਼ਿਕਾਰ ਵੀ ਹੋ ਜਾਂਦੇ ਨੇ ਕੋਈ ਬਹਿਕਾਵੇ 'ਚ ਆ ਜਾਂਦੇ ਨੇ ਕਿ ਲੋਕ ਉਹਨਾਂ ਨੂੰ ਤਰ੍ਹਾਂ ਤਰ੍ਹਾਂ ਦੀ ਰਾਹ ਦਿਖਾਉਂਦੇ ਨੇ ਉਹਨਾਂ ਦੇ ਨਾਲ ਅਟੈਚ ਹੋ ਜਾਂਦੇ ਨੇ ਲੇਕਿਨ ਕੁਛ ਅਰਸਾ ਬਾਅਦ ਜਾ ਕੇ ਇਨਸਾਨ ਨੂੰ ਫੀਲ ਹੁੰਦਾ ਕਿ ਯਾਰ ਮੈਂ ਕੁਛ ਗਲਤ ਕਰ ਬੈਠਾ ਅਤੇ ਉਹਨਾਂ ਦੋਸਤਾਂ ਵਾਸਤੇ ਮੇਰੀ ਰਿਕੁਐਸਟ ਵੀ ਹੈ ਉਹ ਇਹ ਕਿ ਖਿਆਲ ਕਰਨ ਦਾਏ ਬਾਏ ਦੇਖਣ ਕਿ ਹਕੀਕਤ ਕੀ ਹੈ ਔਰ ਇਨਸ਼ਾਅੱਲਾ ਤੁਸੀਂ ਬਹੁਤ ਜਲਦ ਤੁਸੀਂ ਦੇਖੋ ਕਿ ਤੁਹਾਡੀ ਕੋਈ ਪਹਿਚਾਣ ਨਹੀਂ ਕੁਛ ਐਸੇ ਦੋਸਤ ਵੀ ਹੈ ਹੁਣ ਉਹਨਾਂ ਨੂੰ ਲੋਕ ਜਾਣਦੇ ਨੇ ਔਰ ਅੱਛੇ ਲਫਜ਼ਾਂ ਨਾਲ ਜਾਣਦੇ ਨੇ ਅਤੇ ਮੈਂ ਕਹਿੰਦਾ ਕਿ ਇੱਜ਼ਤ ਜਿਹੜੀ ਇਹਨਾਂ ਨੇ ਬਣਾਈ ਹੈ ਇਹਨੂੰ ਬਰਕਰਾਰ ਰੱਖੋ ਹੱਸਦੇ ਵੱਸਦੇ ਰਹੋ ਔਰ ਨਾਜ਼ਰੀਨ ਨੇ ਇੱਕ ਬੜੀ ਬੇਟਾ ਅਸਲ ਜਿਹੜੇ ਸਾਡੇ ਬੰਦੇ ਨੇ ਜਿਹਨਾਂ ਦੀ ਵਜ੍ਹਾ ਤੋਂ ਅਸੀਂ ਦੇਖੇ ਜਾਂਦੇ ਉਹਨਾਂ ਨੂੰ ਅਸੀਂ ਭੁੱਲ ਹੀ ਗਏ ਨਾਜ਼ਰੀਨ ਸਾਡੇ ਕੈਮਰਾਮੈਨ ਸਾਡੇ ਐਡੀਟਰ ਜਿਹੜੇ ਨੇ ਉਹਨਾਂ ਨੂੰ ਵੀ ਤੁਹਾਨੂੰ ਦੇਖਣਾ ਚਾਹੀਦਾ ਉਹਨਾਂ ਨੂੰ ਕਿਉਂਕਿ ਉਹਨਾਂ ਦਾ ਬਹੁਤ ਜ਼ਿਆਦਾ ਹੱਥ ਆ ਸਾਨੂੰ ਸਾਰਾ ਉਹ ਕਰਕੇ ਰਿਕਾਰਡ ਐਡਿਟ ਕਰਕੇ ਅੱਛੇ ਤਰੀਕੇ ਦੇ ਨਾਲ ਤੁਹਾਡੇ ਅੱਗੇ ਪੇਸ਼ ਕਰਦੇ ਨੇ ਉਰੇ ਆ ਬੇਟੇ ਵੈਸ ਆ ਜਾ ਉਧਰ ਆ ਜਾ ਸਟਾਰ ਤੋਂ ਵੀ ਆ ਜਾ
ਇਹ ਨਾਦਰੀਨ ਅਵੈਸ ਬੱਚਾ ਮੇਰਾ, ਇਹ ਸਤਾਰ, ਇਹ ਦੋਨੇ ਮਤਲਬ ਇਸ ਤਰ੍ਹਾਂ ਦੇ ਅੱਲਾ ਨੇ ਮੈਨੂੰ ਜੀ ਦਿੱਤੇ ਨੇ, ਸਾਰੇ ਬੜੇ ਪਿਆਰੇ ਨੇ, ਇੱਦਾਂ ਦੇ ਜੀ ਦਿੱਤੇ ਨੇ ਕਿ ਇਹਨਾਂ ਨੇ 24 ਘੰਟਿਆਂ ਦੇ ਵਿੱਚ ਟਾਈਮ ਦਾ ਹਿਸਾਬ ਨਹੀਂ ਰੱਖਣਾ ਹੁੰਦਾ ਕਿ ਪੰਜ 3 ਵੱਜ ਗਏ ਨੇ ਅਸੀਂ ਨਹੀਂ ਕਰਨਾ, ਪੰਜ 2 ਵੱਜ ਗਏ ਨੇ ਅਸੀਂ ਨਹੀਂ ਕਰਨਾ, ਪੰਜ ਸੁਬਾਹ ਦੇ 5 ਵੱਜ ਗਏ ਨੇ, ਇਹਨਾਂ ਦੇ ਮੂੰਹ 'ਚ ਸਿਰਫ ਹਾਂ ਅੱਲਾ ਨੇ ਪਾਈ ਹੈ ਕਿ ਮੈਂ ਕਹਿੰਦਾ ਇੱਦਾਂ ਦੇ, ਕਹਿੰਦੇ ਨੇ ਠੀਕ ਆ ਭਾਈ ਘਰ ਨਹੀਂ ਜਾਣਾ, ਠੀਕ ਆ ਭਾਈ। ਔਰ ਇਨਸ਼ਾਅੱਲਾ ਤਾਲਾ ਤੁਸੀਂ ਅੱਲਾ ਮੈਨੂੰ ਹਿੰਮਤ ਦੇਵੇ, ਤੁਸੀਂ ਵੀ ਦੁਆ ਕਰਨਾ ਸਾਡੀ ਇਹ ਸਾਰੀ ਟੀਮ ਜਿਹੜੀ ਹੈ ਮਜ਼ੀਦ ਇਹਦੇ 'ਚ ਮੁਹੱਬਤ ਪੈਦਾ ਹੋਵੇ ਔਰ ਮਜ਼ੀਦ ਅਸੀਂ ਨਾ ਤਰੱਕੀ ਕਰੀਏ ਔਰ ਤੁਹਾਨੂੰ ਇੱਦਾਂ ਹੀ ਹਸਾਉਂਦੇ ਰਹੀਏ। ਇਹ ਅਵੈਸ ਇਹ ਸਤਾਰ, ਇਹ ਸਾਡੇ ਉਹ ਬੰਦੇ ਨੇ ਜਿਹੜੇ ਸਾਨੂੰ ਰਿਕਾਰਡ ਕਰਦੇ ਨੇ ਅਤੇ ਰਿਕਾਰਡ ਕਰ ਕਰਕੇ ਸਾਡੇ ਨਾਲ ਬਹੁਤੇ ਅੱਛੇ ਅੱਛੀ ਗੱਲ ਕਰਦੇ ਨੇ। ਇਹ ਦੇਖ ਲੈਣ ਤਰ੍ਹਾਂ ਹੈਨਾ, ਚਲੋ ਬੈਠੋ ਜਾਓ, ਹੁਣ ਇਹ ਨਾ ਹੋਵੇ ਤਾਂ ਫਰੇਮ ਆਉਣ ਚੱਲ ਜਾਵੇ, ਅਸੀਂ ਅਸੀਂ ਆਉਂਦੇ ਨਾ ਹੋਈਏ ਵਿੱਚ, ਆਹੋ ਜਾ ਕੇ ਤਾਂ ਵੇਖੋ ਪਰਦੀ ਕੰਧ ਦੀ ਆਉਂਦੀ ਹੋਵੇ ਹੈਨਾ, ਕੰਧ ਨੂੰ ਕਹੀ ਜਾਈਏ ਵੈਸ ਬਹੁਤ ਅੱਛਾ ਘੁੰਮਤ ਭਾਈ ਪੁੱਲ ਬਣਾ ਰਹੀ ਤਰ੍ਹਾਂ ਤਰ ਤੇ ਵੈਸ ਐਵੇਂ ਜਾ ਕਹਿੰਦਾ ਮੇਰੇ ਕੋਲ ਡੀਟਿੰਗ ਕਰਾ ਲਓ, ਮੈਂ ਸਾਰਾ ਪੁੱਲ ਦੀ ਡੀਟਿੰਗ ਕਰਾ ਲਓ ਮੇਰੇ ਕੋਲੋਂ। ਐਂਡ ਦਾ ਨਾਦਰੀਨ ਤੁਹਾਨੂੰ ਇੱਕ ਗੱਲ ਸਿਰਫ ਇਹ ਕਿ ਜਿੰਨੀ ਵੀ ਇਹ ਵੀਡੀਓਜ਼ ਹੁੰਦੀਆਂ ਨੇ ਨਾ ਅਪਲੋਡ ਹੁੰਦੀਆਂ ਨੇ ਮੇਰੇ ਚੈਨਲ 'ਤੇ, ਇਸ ਵੀਡੀਓਜ਼ ਦੇ ਵਿੱਚ ਜਿੰਨੇ ਵੀ ਬੰਦੇ ਹੁੰਦੇ ਨੇ ਨਾ, ਇੱਕ ਮਤਲਬ ਅਗਰ 4 ਬੰਦੇ ਬੈਠੇ ਨੇ ਜਾਂ ਅਸੀਂ 6 ਬੰਦੇ ਬੈਠੇ ਨੇ, ਜਦੋਂ ਇਸ ਸਾਨੂੰ ਪੈਸੇ ਆਉਂਦੇ ਨੇ ਨਾ ਯੂਟਿਊਬ ਤੋਂ, ਅਤੇ ਉਹ ਹਰ ਵੀਡੀਓ ਦੇ, ਇੱਕ ਤੁਹਾਨੂੰ ਪਤਾ ਹੋਏਗਾ ਜਿਹੜੇ ਲੋਕ ਜਾਣਦੇ ਨੇ ਇਸ ਕਾਰਨ, ਹਰ ਵੀਡੀਓ ਦਾ ਇੱਕ ਲਹਿਰਾ ਹਿਸਾਬ ਹੁੰਦਾ, ਉਹ ਸਾਰੇ ਪੈਸੇ ਮਤਲਬ ਕੁਛ ਐਸੇ ਦੋਸਤ ਨੇ ਜਿਹੜੇ ਪਹਿਲੇ ਲੈ ਲੈਂਦੇ ਨੇ ਉਹਨਾਂ ਦਾ ਸਿਲਸਿਲਾ ਹਾਲਾਤ ਕੋਈ ਇਸ ਤਰ੍ਹਾਂ ਦਾ, ਅਤੇ ਕੁਛ ਐਸੇ ਨੇ ਜਿਹੜੇ ਮੈਂ ਮਤਲਬ ਮੈਨੂੰ ਨਹੀਂ ਕਹਿੰਦੇ, ਜਿਸ ਤਰ੍ਹਾਂ ਸੋਨੀ ਭਾਈ ਮੁਦੱਸਰ ਜੀ ਵੋ, ਇਹਨਾਂ ਨੇ ਅੱਜ ਤੱਕ ਨਹੀਂ ਡਿਮਾਂਡ ਕੀਤੀ, ਲੇਕਿਨ ਉਹ ਮੈਨੂੰ ਇੱਕ ਮੈਂ ਹਿਸਾਬ ਰੱਖਿਆ ਹੁੰਦਾ ਔਰ ਮੈਂ ਆਪਣੇ ਅੱਲਾ ਦੇ ਨਾਲ ਇੱਕ ਮੈਂ ਅੱਲਾ ਦੇ ਨਾਲ ਮਤਲਬ ਕਹਿ ਲਓ ਕਿ ਕੰਟਰੈਕਟ ਕੀਤਾ ਕਿ ਯਾਰ ਅੱਲਾ ਮੈਂ 1 ਰੁਪਇਆ ਵੀ ਅਗਰ ਮੇਰੇ ਯੂਟਿਊਬ 'ਤੇ ਚੈਨਲ 'ਤੇ ਇੱਕ ਬੰਦੇ ਦੀ ਝਲਕ ਵੀ ਅਗਰ ਬੈਠਾ ਨਾ ਬੰਦਾ, ਉਹਨੇ ਟਾਈਮ ਦਿੱਤਾ ਤਾਂ ਮੈਂ ਉਹਦੇ ਪੈਸੇ ਦਿਆਂਗਾ, ਅੱਜ ਨਹੀਂ ਕੱਲ੍ਹ ਨਹੀਂ ਜਦੋਂ ਪੇਮੈਂਟ ਆਏਗੀ ਮੈਂ ਦਿਆਂਗਾ। ਉਹਦੀ ਵਜ੍ਹਾ ਹੈ ਕਿ ਉਹ ਮੈਨੂੰ ਥੋੜ੍ਹਾ ਜਿਹਾ ਸਪੋਰਟ ਕਰਦੇ ਨੇ, ਉਹ ਮੈਨੂੰ ਤੰਗ ਨਹੀਂ ਕਰਦੇ। ਕਿ ਕਾਮੇਡੀ ਦਾ ਇੱਕ ਰੈਵੋਲੂਸ਼ਨ ਜਿਹੜਾ ਸੱਜਾ ਜਾਨੀ ਸਾਹਿਬ ਦੀ ਸੂਰਤ ਦੇ ਵਿੱਚ ਆਇਆ ਹੈ, ਅਤੇ ਇਹ ਸਾਡੇ ਪਾਕਿਸਤਾਨ ਲਈ ਬੜੀ ਵੱਡੀ ਇੱਕ ਇਜ਼ਾਜ਼ ਦੀ ਗੱਲ ਹੈ, ਇਹਨਾਂ ਲਈ ਇੱਕ, ਤੁਸੀਂ ਜਿੱਥੇ ਜਿੱਥੇ ਵੀ ਹੋ ਐਪੀ ਐਸੋਸੀਏਸ਼ਨ ਲਈ ਇੱਕ ਵਾਰੀ ਸਾਰੇ ਕਲੈਪ ਕਰ ਦਿਓ। ਬਾਕੀ ਨਾਦਰੀਨ ਬਹੁਤ ਸ਼ੁਕਰੀਆ ਤੁਹਾਡਾ। ਕਿਹਦੇ ਲਈ? ਅਫਸਾਲੀ, ਹਾਂ ਮੁਦੱਸਰ ਦੀ ਬੇਟੀ। ਅੱਗੇ ਵੀ ਮੈਂ ਕਿਹਾ ਸੀ, ਮੈਂ ਇਨਸ਼ਾਅੱਲਾ ਉੱਥੇ ਸਾਊਦੀ ਅਰਬ ਵੀ ਗਿਆ ਤਾਂ ਉੱਥੇ ਵੀ ਮੈਂ ਅੱਲਾ ਦੇ ਘਰ ਜਾ ਕੇ ਸਪੈਸ਼ਲ ਦੁਆ ਕੀਤੀ ਸੀ। ਮੁਦੱਸਰ ਮੇਰਾ ਭਰਾ, ਇਹਦੀ ਬੇਟੀ ਆ, ਉਹਨੂੰ ਕੋਈ ਪ੍ਰੋਬਲਮ ਆ ਬਹੁਤ ਸੀਰੀਅਸਲੀ, ਅਤੇ ਜਿਹੜਾ ਬਹੁਤ ਮਤਲਬ ਇੱਕ ਪਚੀਦਾ ਜੀ ਸੂਰਤ ਹਾਲ ਬਣੀ ਹੈ, ਅਤੇ ਉਹਦੇ ਲਈ ਸਾਰੇ ਦੁਆ ਕਰਨਾ ਜਿੱਥੇ ਜਿੱਥੇ ਜਿਹੜਾ ਜਿਹੜਾ ਸ਼ੋਅ ਵੇਖ ਰਹੇ ਨੇ, ਲਾਜ਼ਮੀ ਦਿਲੋਂ ਉਹਦੇ ਵਾਸਤੇ ਦੁਆ ਕਰਨਾ ਕਿ ਅੱਲਾ ਪਾਕ ਇਹਦੀ ਬੇਟੀ ਨੂੰ ਸਿਹਤ ਤੰਦਰੁਸਤੀ ਅਤਾ ਫਰਮਾਵੇ। ਗੱਡੀ ਲਈ ਆ, ਹਾਲੇ ਸਕਿਉਰਟੀ ਗਾਰਡ ਕਹਿੰਦਾ ਬਾਹਰ ਨੂੰ ਕੱਢ ਦਿਆ, ਸ਼ੋਅਰੂਮ 'ਚੋਂ ਬਾਹਰ ਨੂੰ ਕੱਢਣ ਦਿਆ, ਸਕਿਉਰਟੀ ਗਾਰਡ ਥੱਲੇ ਦੇ ਦਿੱਤਾ, ਉਹਦੇ ਚਿੰਚੀ ਦੇ ਘਾਟ ਆ ਗਏ। ਅੱਛਾ, ਸਕਿਉਰਟੀ ਗਾਰਡ ਥੱਲੇ ਦੇ ਦਿੱਤਾ ਤੇ ਜਿਹੜੇ ਕਾਰ ਦੇ ਪਏ ਸੀ ਉਹਨਾਂ ਨੂੰ ਸੁਲਾ ਚਲਾ ਦਿੱਤੇ ਨੇ। ਅੱਛਾ ਅੱਛਾ, ਸਕਿਉਰਟੀ ਗਾਰਡ, ਤੁਸੀਂ ਗੌਰ ਕਰੋ ਸਕਿਉਰਟੀ ਗਾਰਡ। ਔਰ ਇਹਦੀ ਮੈਂ ਕੋਈ ਇਹ ਨੈਗੇਟਿਵ ਪਹਿਲੂ 'ਚ ਨਹੀਂ ਕਹਿੰਦਾ, ਇਹ ਲਫ਼ਜ਼ ਜਿਹੜੇ ਤਾਂ ਮੈਂ ਫੜਦਾ ਨਾ, ਕੋਈ ਮੈਂ ਇਹਨੂੰ ਡੀਗ੍ਰੇਡ ਕਰਨ ਲਈ ਨਹੀਂ ਫੜਦਾ, ਇਹਦੀ ਖੂਬਸੂਰਤੀ ਹੈ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹਦੀ ਖੂਬਸੂਰਤੀ ਦੇਖੋ ਕਿ ਕਿਹਦੇ 'ਚ, ਸਕਿਉਰਟੀ ਸਕਿਉਰਟੀ ਗਾਰਡ, ਇਹਦੀ ਖੂਬਸੂਰਤੀ ਹੈ ਨੈਸ਼ ਦੀ। ਇਹੋ ਜਿਹੇ ਬੰਦੇ ਸੁਨੀਲ ਸੇਠੀ ਨੂੰ ਸਲੀਮ ਸੇਠੀ ਕਹਿੰਦੇ ਆ। ਹਾਂ ਸਹੀ, ਅਸਲ 'ਚ ਮਕਸਦ ਗੱਲ ਕਰਨਾ ਕਿ ਇਹਨੂੰ ਡੀਗਰਾਊਂਡ ਨਹੀਂ ਕਰਨਾ, ਇਹਨੂੰ ਵੈਸੇ ਸਮਝਾ। ਕੱਲ ਮੈਨੂੰ ਕਹਿੰਦਾ ਯਾਰ ਮੋਟਾ ਹੋ ਗਿਆ, ਚੱਲ ਆ ਕੇ ਤੇ ਸੈਲ ਕਰਨ ਚੱਲੀਏ। ਸੈਲ ਮੈਂ ਫੋਨ ਨਹੀਂ ਚੁੱਕਣ ਡਿਆ, ਕਹਿੰਦਾ ਯਾਰ ਉਹ ਸੈਲਡ ਤੇ ਲੱਗਾ ਸੀ ਨਾ, ਸੈਲਡ ਸੈਲਡ ਖਾ ਰਿਹਾ ਸੀ, ਉਹ ਸੈਲਡ ਦੇ ਉੱਤੇ ਲੱਗਾ ਸੀ। ਕੱਲ ਮੈਂ ਨਾ ਲਾਈਫ ਮੈਚ ਦੇਖਿਆ, ਕਹਿੰਦਾ ਯਾਰ ਕੱਲ ਮੈਂ ਇੱਕ ਡਰਾਮਾ ਵੇਖਣਾ, ਮੇਰੇ ਜਜ਼ਬਾਤ ਉੱਪਰ ਪਏ। ਇਹਨਾਂ ਦੇ ਘਰ ਚੋਰ ਚੋਰੀ ਕਰਕੇ ਜਾਂਦੇ ਆ ਤੇ ਪਿੱਛੋਂ ਉਹਨੂੰ ਬਾਏ ਬਾਏ ਕਰੋ। ਇੱਕ ਚੋਰ ਨੇ ਬੜੇ ਹਿਸਾਬ ਦੇ ਨਾਲ ਗੇਮ ਪਾਈ, ਉਹਦਾ ਸ਼ਿਕਾਇਤ ਪੈ ਗਿਆ, ਕਹਿੰਦਾ ਮੈਨੂੰ ਕੰਮ ਤੇ ਕਰਨਾ।